ਬੇਟਾ ਲਾਸਟ ਆਪਾਂ ਵਾਕ ਪਟਾਂਦਰ ਦਾ ਟੌਪਿਕ ਆ ਰਹੇ ਸੀ ਠੀਕ ਹੈ ਸੰਯੁਕਤ ਵਾਕ ਕਰ ਚੁੱਕੇ ਹਾਂ ਸੰਯੁਕਤ ਵਾਕ ਨੂੰ ਬਣਾਉਣ ਲੱਗਿਆ ਸਮਾਯੋਜਕ ਵਾਲੇ ਸ਼ਬਦ ਲੱਗਦੇ ਸੀ ਨਾ ਅਤੇ ਪਰ ਪਰੰਤੂ ਨਾ ਕੇਵਲ ਸਗੋ ਚਾਹੇ ਫਿਰ ਵੀ ਭਾਵੇਂ ਠੀਕ ਹੈ ਹੁਣ ਅਸੀਂ ਅੱਜ ਮਿਸ਼ਰਤ ਵਾਕ ਕਰਨਾ ਹੈ ਮਿਸ਼ਰਤ ਵਾਕ ਨੂੰ ਬੇਟਾ ਜਦੋਂ ਵੀ ਮਿਸ਼ਰਤ ਵਾਕ ਵਾਲਾ ਸੈਂਟੈਂਸ ਆਵੇ ਚੇਂਜ ਕਰਨਾ ਹੋਵੇ ਆਪਾਂ ਸੈਂਟੈਂਸ ਨੂੰ ਮਿਸ਼ਰਤ ਵਾਕ ਦੇ ਵਿੱਚ ਆਪਾਂ ਉਦੋਂ ਕਿਹੜੇ ਯੋਜਕ ਦੇ ਸ਼ਬਦ ਲਗਾਉਂਦੇ ਹਾਂ ਅਧੀਨ ਯੋਜਕ ਵਾਲੇ ਮਿਸ਼ਰਤ ਵਾਕ ਨੂੰ ਬਣਾਉਣ ਲੱਗਿਆਂ ਕਿਹੜੇ ਸ਼ਬਦਾਂ ਦੀ ਵਰਤੋਂ ਕੀਤੀ ਜਾਂਦੀ ਹੈ ਅਧੀਨ ਯੋਜਕ ਠੀਕ ਹੈ ਅਧੀਨ ਯੋਜਕ ਦੇ ਸ਼ਬਦ ਕਿਹੜੇ ਹੈ ਕਿਉਂਕਿ ਕਿਉਂਕਿ ਕੀ ਤਾਂ ਜੋ ਤਾਂ ਤੇ ਜੋ ਇਕੱਠਾ ਲੱਗਦਾ ਹੈ ਠੀਕ ਹੈ ਜਿਹੜੀ ਇਕੱਲਾ ਇੱਕ ਤਾਂ ਲਾ ਕੇ ਤੇ ਜੋ ਨਹੀਂ ਲੱਗਣਾ ਤਾਂ ਜੋ ਤਾਂ ਕੀ ਜਿਹੜਾ इस लई जोसो जिमें जो ठीक है आदि शब्दों की वरतों मिश्रित वाक नूं बना लग्या लगती है ठीक है जदों भी आपां सिंपल सेंटेंस नूं मिश्रित वाक दे विच ही करना है इन्हां शब्दों के विच ही तुसीं शब्द लगवाना है जो सूटेबल होगा क्वेश्चन लिखो मेहनत करन करके मेहनत करन करके ओहो पहले दर्जे ते आया है यस रेज योर हैंड ओके स्टूडेंट बनाओ बेटा मेहनत करन करके वो पहले दर्जे ते आया है यस पुत्र रेज योर हैंड मेहनत करन करके वो पहले दर्जे ते आया है अते ताना ही नहीं अते दस वे वन हाँ बेटा सेम हाँ उसने मेहनत की थी इसलिए वो पहले दर्जे ते आया है हाँ बेटा हाँ अभी ठीक है वो पहले दर्जे से आया है क्योंकि उसने मेहनत की थी दोनों सेंटेंस बिल्कुल करेक्ट है जेड़ा मर्जी तुम लिख सकते हो लिखो उसने मेहनत की थी यस इसलिए वो पहले दर्जे से आया है या क्योंकि लगा के भी बना सकते हो क्लियर है बेटा कर लोगे ना ठीक है ना उसने मेहनत की थी ठीक है उसने मेहनत की थी इसलिए पहले दर्जे ते आया है ठीक है या वो पहले दर्जे ते आया है क्योंकि उसने मेहनत की थी ठीक है क्लियर है नेक्स्ट है मेहनत करने वाले हमेशा सफल होते हैं यस पुत्र रेज योर हैंड हाँ बेटा हाँ बेटा हाँ बेटा जो कला नहीं लगना ठीक है दसिया सी ना जेड़े मेहनत करते हैं वो सफल होंगे हाँ या जेड़े लगा के कर दो सब जेड़े मेहनत करते हैं वो सफल होंगे हाँ क्लियर है नेक्स्ट थर्ड सेंटेंस थर्ड सेंटेंस लिखो गुरु नानक देव जी गुरु नानक देव जी कहा करते सन या गुरु नानक देव जी कहते सन किरत करो नाम जपो वंड छको गुरु नानक देव जी कहते सन किरत करो नाम जपो
वंड छको। यस गुरु नानक देव जी कहते सन कीर्त करो हाँ कला ते की आना ठीक है कीर्त करो नाम जपो ते वंड छको ठीक है। नेक्स्ट है मैं बीमार होने कारण दिल्ली ना नहीं जा सकता। मैं हाँ मैं बीमार होने कारण दिल्ली नहीं जा सकता। हाँ बोलो बेटा हाँ बेटा हाँ ठीक है। मैं दिल्ली इसलिए नहीं जा सकता क्योंकि मैं बीमार हाँ या मैं बीमार हाँ इसलिए दिल्ली नहीं जा सकता। इक्को लगाने इसलिए लगाने क्योंकि क्योंकि तो इसलिए कट्ठे नहीं लगने ठीक है। इक्को लगना है चाहे क्योंकि लगाओ या इसलिए ठीक है। मैं दिल्ली नहीं जा सकता क्योंकि मैं बीमार हाँ या मैं बीमार हाँ इसलिए दिल्ली नहीं जा सकता ठीक है। क्लियर है बेटा। नेक्स्ट है मजदूरां नूं बुला के किट्टा चुकवाओ। मजदूरां नूं हाँ बेटा परे ते बेटा तो एक बेटा उस संधान वाक हो गया संयुक्त वाक हो गया ना संयुक्त वाक तो लगता है हुण इह मिश्र बना बेटा मिश्र वाक बना जिहड़े शब्द लिखवाए ना बेटा उन्हां च कोई शब्द लगा। यस परे बना बेटा रन्या। यस रन्या यस बेटा यस मजदूरा नु बुलाओ रिपीट कर बेटा मजदूरा नु बुला के इट्टा चुकवाओ बेटा सेम बन गया। एक सेकंड यस बेटा ता जो इट्टा हाँ ठीक सारे करेक्ट सी ठीक है। क्लियर बेटा जरा बेटा शब्द ला लगने केड़े लगने ठीक है। मजदूरां नूं बुलाओ ता जो इट्टा चुकवाइया जान ता जो लगाना है लिख लो मजदूरां नूं बुलाओ ठीक है ता जो ठीक है ता जो इट्टा चुकवाइया जान मजदूरां नूं बुलाओ ता जो इट्टा चुकवाइया जान। क्लियर बेटा। नेक्स्ट लिखो मोहन वो लड़का है तो उस चीज तो वाक पड़ गया। एक सेकंड एक सेकंड सब नु मिश्रित वाक यदि मैं असाइनमेंट एक प्रॉपर बना के ना वाच बलो दी वाक वटांदरे दी ते विश्राम चिन्ह दी तीन चीजा दी असाइनमेंट बना के तुहानू सेंड करांगी तुसी अपनी रफ नोटबुक ते करनी है ठीक है। हुण असीं लेख करांगे भ्रिष्टाचारी बेटा हुण असीं लेख करांगे भ्रिष्टाचारी। भ्रिष्टाचारी कौन हुंदे आ किन भ्रिष्टाचार दा मीनिंग की है एनीवन स्टूडेंट करप्शन ठीक है। भ्रिष्टाचार नु आपां इंग्लिश च कहने करप्शन ठीक है। जिहड़ी अजकल जिहड़ी सब तो ज्यादा करप्शन इंडिया दे विच है ठीक है। लोग जिहड़े कि इन्ने ज्यादा लालची हो चुके हैं कि वो ठीक है गलत ढंग नाल पैसा कमा रहे हैं। अज दे लोग इन्ने ज्यादा
लालची हो चुके हैं कि गलत ढंग नाल पैसा कमा रहे हैं। मैं तुम्हें ऐसे ही करवाया सी ना महंगाई की समस्या, ठीक है, जिवें रिश्वतखोरी इन्नी ज्यादा वध गई है कि लोग भ्रिष्टाचार होंगे जा रहे हैं। आप करांगे पहले लिखो भूमिका सेम ही, ठीक है, भूमिका अगे लिखवाई ना जेड़ा मर्जी लेख आ जाए, ठीक है, सेम लिखना है। भारत नूं आजाद होया, ठीक है, किन्ने साल हो गए हैं पर फिर भी बहुत सारिया समस्यावां खत्म होने का ना ही नहीं लै रही। सेम लाइन, ठीक है, जिवें गरीबी, महंगाई, बेरोजगारी, भ्रिष्टाचार, दाज प्रथा या दहेज प्रथा, ठीक है, ये जिहड़ियां समस्यावां हन दिन प्रतिदिन वधदियां ही जा रही हैं, ठीक है। पर सब तो ज्यादा जी भयानक समस्या है वह अज भारत कि देखी जा रही है, भ्रिष्टाचार की समस्या देखी जा रही है। यही जी समस्या है सारी समस्यावां दी जड़ है, ठीक है। अज के लोग इन्ने ज्यादा लालची हो चुके हैं कि वह गलत अयोग ढंग पैसा कमा रहे हैं, गरीब लोगों का खून चूस रहे हैं, इतों तक कि लोगों की जान नाल भी खिड़वाड़ कर रहे हैं, ठीक है। इन्ने ज्यादा भ्रिष्ट हो चुके हैं इतों के लोग कि लोगों की जान नाल खिड़वाड़ कर रहे हैं, ठीक है। अज हर एक व्यक्ति भ्रिष्टाचार हो चुका है, ठीक है, राजनीतिक नेता ले लो, वड्डे अमीर लोग ले लो, बिजनेसमैन ले लो, ठीक है, किसी भी ले लो, जो कि हर हर अदारे के चाहे स्कूल है, चाहे कॉलेज है, चाहे कानून के खेत्र के, ठीक है, बिजली विभाग है, सरकारी दफ्तर है, हर खेत्र के हर विभाग के ये लोग जो कि भ्रिष्टाचार चुके हैं, बिना रिश्वत लिते पै कोई काम ही नहीं होता, ठीक है। चाहे तुम कोई छोटे ऑफिस चले जाओ, चाहे वड्डे ऑफिस चले जाओ, ठीक है, जे तुम कोई सरकारी काम करवाना है, किसी कागज पर साइन करवाने हैं, ठीक है, जिन्हें तक तुम पैसे नहीं दोगे, ठीक है, तुहाड़ा काम जिहड़ा कि जल्दी करनगे नहीं, फाइलां अगे दे अगे तोरी जाएंगे पर जल्दी नहीं करनगे, ठीक है। स्कूलों कॉलेजों के किन्नी किन्नी एडमिशन फीस ली जाती है, खास तौर पर वड्डे वड्डे हायर स्टडी के, ठीक है, बच्चों की यह नहीं देखा जाता कि बच्चे क्या बच्चे के किन्ने मार्क्स आए हैं, ठीक है, बच्चा कितना लायक है, पहले तो बच्चे डोनेशन कि नहीं दे सकते उन्होंने पेरेंट्स, ठीक है, किन्नी बार तो बार फीस भर सकते हैं, ठीक है, जिहड़े बच्चे 90% बहुत मार्क्स आते हैं वो बेचारे कई बार रह जाते हैं हायर स्टडी करने वालों, ठीक है, उचेरी सिक्ख्या लैन तो जो कि रह जाते हैं, जबकि दूसरे व्यक्ति जिहड़े बहुत ज्यादा मार्क जिहड़े उन्होंने पिता पेरेंट्स है पैसे देंगे उन्होंने एडमिशन मिल जाती है, खास तौर पर वड्डे वड्डे यूनिवर्सिटियां। दूसरा है कानून के खेत्र, कानून के खेत्र ही बड़ा माड़ा हाल है, ठीक है, जितों की इंसाफ की उम्मीद की जाती है। अब पुलिस के जिड़े कि वो अधिकारी है, सारे नहीं कह सकते, पुलिस के बहुत सारे अधिकारी की है कर्मचारी भ्रिष्ट हो चुके हैं, ठीक है, तो असं सड़कों पर भी देखते हैं, ठीक है, सड़कों पर जो कोई जरा कि जिसके को लाइसेंस नहीं है या कोई जो कागज नहीं है, ठीक है, जे तो कोई सिफारिश दिता है तो वह बच जाता है पर दूसरा बेचारा जो आम व्यक्ति वह फड़िया जाता है। इस तो इलावा चोरिया लुट खसूट डकैतियां की वारदातें दिनों दिन वधदियां जा रही हैं, जिहड़े चोर हैं डाकू हैं, ठीक है, वह पैसे दे के बच जाते हैं तो बेचारे जिहड़े आम जनता है वह फस जाती है झूठे केसा के भी, जो कि पैसे का लैन देन करके उन्होंने फसाया जाता है, तो वड्डे वड्डे चोर है डाकू है बच जाते हैं, भाव कि कानून का भी बड़ा बाड़ा हाल है। इस तो अलावा जे कोई इंसाफ मंगता है, ठीक है, कोर्ट का दरवाजा खड़का है, कचहरी का दरवाजा खड़का है, तो वड्डे वड्डे मुजरिम हैं, ठीक है, वकीलों जजा वड्डी वड्डी रकम दे के, ठीक है, वह साफ, ठीक है, बरी हो जाते हैं पर जोड़े दूसरे लोग है बेचारे फस जाते हैं, तो किन्ने किन्ने साल का केस जिड़े कि एवं चलते रहते हैं, तो कई लोग तो बेचारे इंसाफ की उम्मीद के ही मर जाते हैं, दुनिया तो चले जाते हैं पर उन्होंने इंसाफ मिलता ही नहीं, भाव कि केसों लमकया जाता है, पैसे करके लमकया जाता है, ठीक है। इस तो अलावा जोड़े कि राजनीतिक नेता है, ठीक है, वह पहला तो वादे करते हैं कि असी तुहानू सड़क बना के देवे ज हर सहूलत देवे, स्कूल कॉलेज हो गए, बच्चों फ्री सिक्ख्या दी जाएगी, पर बाद दे भी जो वोटा जीत जाते हैं वो सीधा पैसा जोड़ा कि उन्होंने अपन जेबा के ही जाता है, तो भारी तो भारी मात्रा के टैक्स लगा देंगे, ठीक है, जिसका कर्जा जेड़े कि जिसका भार आम जनता से पैंता है। हाँ, इस तो इलावा बिजली विभाग के, ठीक है, बिजली विभाग के हर लोग जो कर्मचारी भी भ्रिष्ट हो चुके हैं, ठीक है, जिहड़ा कि पैसे दे के मीटर जो मीटर की जी रीडिंग घटाई बताई जा सकती है, भाव कि असी कोई भी खेत्र ले लीए हर खेत्र के भ्रिष्टाचार का बोलबाला है, ठीक है, जो असी रोकना चाहते हाँ तो सानू सारे नौजवानों, ठीक है, आज की पीढ़ी में मिल के इसके खिलाफ आवाज उठानी पेगी। रिश्वतखोर लोगों फड़िया जाए, पहला तो सब तो पहला तो जिहड़े लोग रिश्वत लेंदे है इन्हू कि रोक सकते, उन्होंने फड़िया जाए, तो नौजवानों चाहिए कि रिश्वत बिल्कुल ना दो,
ਠੀਕ ਹੈ, ਰਿਸ਼ਵਤ ਦੇ ਕੇ ਕੰਮ ਬਿਲਕੁਲ ਵੀ ਨਾ ਕਰਾਓ, ਜਿਹੜਾ ਰਿਸ਼ਵਤ ਲੈਂਦਾ ਉਹਦੇ ਖਿਲਾਫ ਆਵਾਜ਼ ਉਠਾਓ, ਠੀਕ ਹੈ, ਤਾਂ ਹੀ ਅਸੀਂ ਇਸ ਨੂੰ ਰੋਕ ਸਕਾਂਗੇ। ਦੂਸਰਾ, ਮਹਿੰਗਾਈ ਦੇ ਕਾਬੂ ਕੀਤਾ ਜਾਵੇ, ਜੇ ਮਹਿੰਗਾਈ ਦੇ ਕਾਬੂ ਕੀਤਾ ਜਾਏਗਾ ਤੇ ਆਪਣੇ ਆਪ ਰਿਸ਼ਤੇ ਦੀ ਸਮੱਸਿਆ ਖਤਮ ਹੁੰਦੀ ਜਾਏਗੀ। ਕਲੀਅਰ ਹੈ? ਠੀਕ ਹੈ, ਉਸ ਤੋਂ ਬਾਅਦ ਫਿਰ ਲਾਸਟ ਸਾਰ ਸਮੀਨਿੰਗ ਸਮਝ ਲੱਗਿਆ ਵੀ ਰਿਸ਼ਤੇ ਦਾ ਕੀ ਲਿਖਣਾ ਆਪਾਂ। ਕਲੀਅਰ ਹੈ ਬੇਟਾ ਸਭ ਨੂੰ? ਸਭ ਨੂੰ ਕਲੀਅਰ ਹੋ ਗਿਆ? ਠੀਕ ਹੈ, ਹੁਣ ਅਸੀਂ ਭੂਮਿਕਾ ਲਿਖ ਲਈ ਸਭ ਨੇ, ਠੀਕ ਹੈ, ਫਿਰ ਆਪਾਂ ਲਿਖ ਲਈ ਨਾ, ਉਸ ਤੋਂ ਬਾਅਦ ਲਾਸਟ ਨਹੀਂ ਲਿਖਣਾ, ਭ੍ਰਿਸ਼ਟਾਚਾਰ ਨੂੰ ਅੰਗਰੇਜ਼ੀ ਵਿੱਚ ਕਰਪਸ਼ਨ ਕਹਿੰਦੇ ਹਨ। ਲਿਖੋ ਭੂਮਿਕਾ ਦੀ ਲਾਸਟ ਲਾਈਨ, ਭ੍ਰਿਸ਼ਟਾਚਾਰ ਨੂੰ ਅੰਗਰੇਜ਼ੀ ਵਿੱਚ ਕਰਪਸ਼ਨ ਕਹਿੰਦੇ ਹਨ। ਭ੍ਰਿਸ਼ਟਾਚਾਰ ਦਾ ਅਰਥ ਹੈ ਭ੍ਰਿਸ਼ਟ ਹੋਇਆ ਆਚਰਣ, ਭ੍ਰਿਸ਼ਟ ਹੋਇਆ ਆਚਰਣ। ਆਚਰਣ ਮਤਲਬ ਕਰੈਕਟਰ, ਆਚਰਣ ਦਾ ਕੀ ਮੀਨਿੰਗ ਹੈ? ਕਰੈਕਟਰ, ਭਾਵ ਕਿ ਜਿਹੜਾ ਲੋਕਾਂ ਦਾ ਕਰੈਕਟਰ ਹੈ, ਆਚਰਣ ਹੈ, ਉਹੀ ਜਿਹੜਾ ਕਿ ਭ੍ਰਿਸ਼ਟ ਹੋ ਚੁੱਕਾ ਹੈ। ਠੀਕ ਹੈ, ਲੋਕ ਜਿਹੜੇ ਕਿ ਲਾਲਚੀ ਹੋ ਚੁੱਕੇ ਹਨ, ਲਾਲਚ ਦੇ ਵਿੱਚ ਆ ਕੇ ਉਹਨਾਂ ਨੂੰ ਸਹੀ ਤੇ ਗਲਤ ਦੀ ਪਹਿਚਾਣ ਹੀ ਭੁੱਲ ਜਾਂਦੀ ਹੈ। ਪੈਸੇ ਦੇ ਲਾਲਚ ਵਿੱਚ ਆ ਕੇ ਉਹ ਲੋਕਾਂ ਦੀ ਜਾਨ ਨਾਲ ਖਿਲਵਾੜ ਕਰ ਰਹੇ ਹਨ। ਭ੍ਰਿਸ਼ਟ ਲੋਕ ਪੈਸੇ ਕਮਾਉਣ ਦੇ ਲਾਲਚ ਜਾ ਕੇ ਜਾਂ ਪੈਸੇ ਦੇ ਲਾਲਚ ਜਾ ਕੇ ਲੋਕਾਂ ਦੀ ਜਾਨ ਦੇ ਨਾਲ ਵੀ ਖਿਲਵਾੜ ਕਰ ਰਿਹਾ ਜਾਂ ਸਿਹਤ ਦੇ ਨਾਲ ਵੀ ਖਿਲਵਾੜ ਕਰ ਰਿਹਾ। ਫਿਰ ਆਪਾਂ ਪੁਆਇੰਟ ਲਿਖਾਂਗੇ, ਠੀਕ ਹੈ, ਫਸਟ ਪੁਆਇੰਟ ਜਿਵੇਂ, ਸੈਕਿੰਡ ਪੁਆਇੰਟ ਲਿਖ ਲਓ, ਡਾਕਟਰੀ ਖੇਤਰ ਦੇ ਵਿੱਚ ਜਾਂ ਮੈਡੀਕਲ ਖੇਤਰ ਦੇ ਵਿੱਚ। ਹੁਣ ਮੈਡੀਕਲ ਖੇਤਰ ਦੇ ਵਿੱਚ ਕਿਸੇ ਹੁਣ ਕਿਸੇ ਦਾ ਬੇਟਾ ਕੋਈ ਐਕਸੀਡੈਂਟ ਹੋਇਆ ਹੋਵੇ ਅਚਾਨਕ, ਠੀਕ ਹੈ, ਕੋਈ ਦੁਰਘਟਨਾ ਦਾ ਸ਼ਿਕਾਰ ਹੋਇਆ, ਪਹਿਲਾਂ ਦਾ ਜਿਹੜਾ ਕੀ ਇਹ ਡਾਕਟਰ ਕਹਿਣਗੇ, ਇਹ ਕਹਿਣਗੇ ਫਟਾਫਟ ਕੋਈ ਪਹਿਲਾਂ ਤਾਂ ਫੀਸ ਜਮ੍ਹਾਂ ਕਰਾਓ 1-2 ਲੱਖ ਰੁਪਇਆ, ਤਾਂ ਹੀ ਅਸੀਂ ਜਿਹੜਾ ਕਿਹਦਾ ਇਲਾਜ ਸ਼ੁਰੂ ਕਰਨਾ। ਠੀਕ ਹੈ, ਤਾਂ ਸਾਫ਼ ਦੇਖਿਆ ਹੀ ਹੈ ਅਸੀਂ, ਠੀਕ ਹੈ, ਆਪਾਂ ਨਾਟਕਾਂ ਦੇ ਵਿੱਚ ਵੀ ਆਪ ਦੇਖਿਆ ਵੀ ਹੋਇਆ ਕਿ ਸਭ ਤੋਂ ਪਹਿਲਾਂ ਜੇ ਕੋਈ ਵਿਅਕਤੀ ਦੁਰਘਟਨਾ ਸ਼ਿਕਾਰ ਹੈ ਜਾਂ ਕੋਈ ਬਹੁਤ ਜ਼ਿਆਦਾ ਬਿਮਾਰੀ ਖਤਰਨਾਕ ਬਿਮਾਰੀ ਦਾ ਸ਼ਿਕਾਰ ਹੈ, ਤਾਂ ਪਹਿਲਾਂ ਉਹਦੇ ਘਰਦਿਆਂ ਨੂੰ ਕੀ ਕਹਿੰਦੇ, ਪਹਿਲਾਂ ਤੁਸੀਂ ਦੀ ਫੀਸ ਜਮ੍ਹਾਂ ਕਰਾਓ, ਤਾਂ ਹੀ ਦਾ ਇਲਾਜ ਸ਼ੁਰੂ ਕਰਾਂਗੇ। ਭਾਵ ਕਿ ਡਾਕਟਰ ਇਹ ਨਹੀਂ ਦੇਖਦੇ ਕਿ ਬੰਦੇ ਦੀ ਜਿਹੜੀ ਕੀ ਜਾਨ ਵੀ ਜਾ ਸਕਦੀ ਹੈ। ਠੀਕ ਹੈ, ਪਹਿਲਾਂ ਕੀ ਉਹਨਾਂ ਦੀ ਪਹਿਲਾਂ ਕੀ ਹੋ ਗਿਆ? ਪੈਸਾ। ਠੀਕ ਹੈ, ਤੇ ਇਸ ਤੋਂ ਇਲਾਵਾ ਜਿਹੜਾ ਕੀ ਉਹ ਕਿੰਨਾ ਕਿੰਨਾ ਬਿੱਲ ਬਣਾ ਦਿੰਦੇ ਹਨ, ਕਈ ਵਾਰ ਤਾਂ ਆਮ ਦੇਖਿਆ ਜਾਂਦਾ ਜਿਹੜਾ ਮਰੀਜ਼ ਹੈ ਮਰ ਚੁੱਕਾ ਹੁੰਦਾ ਹੈ। ਠੀਕ ਹੈ, ਤੇ ਉਸ ਤੋਂ ਮਰਨ ਤੋਂ ਬਾਅਦ ਵੀ ਜਿਹੜਾ ਕਿ ਉਹਨਾਂ ਨੂੰ ਕਿੰਨੀ ਕਿੰਨੀ ਦੇਰ ਜਿਹੜਾ ਕਿ ਮਸ਼ੀਨਾਂ ਉੱਤੇ ਵੈਂਟੀਲੇਟਰ ਉੱਤੇ ਲਗਾਈ ਰੱਖਦੇ ਹਨ, ਕਿਉਂ? ਪੈਸੇ ਦੇ ਇਲਾਜ ਦੇ ਕਰਕੇ। ਤੇ ਇਨਸਾਨ ਦੇ ਮਰਨ ਤੋਂ ਬਾਅਦ ਉਹਦੇ ਘਰਦਿਆਂ ਤੋਂ ਕਿੰਨਾ ਕਿੰਨਾ ਬਿੱਲ ਮੰਗਦੇ ਹਨ। ਠੀਕ ਹੈ, ਤੇ ਵਿਚਾਰੇ ਉਹਦੇ ਘਰ ਦੇ ਜਿਹੜੇ ਕਿ ਜਿਹਨਾਂ ਦਾ ਇੱਕ ਜੀ ਹੀ ਜਾ ਚੁੱਕਾ ਹੁੰਦਾ ਹੈ, ਮਜਬੂਰੀ ਦੇ ਵਿੱਚ ਆ ਕੇ ਉਹਨਾਂ ਨੂੰ ਪੈਸਾ ਦੇਣਾ ਹੀ ਪੈਂਦਾ ਹੈ। ਭਾਵ ਕਿ ਜਿਹੜੇ ਡਾਕਟਰ ਹੈ, ਜਿਹਨੂੰ ਰੱਬ ਦਾ ਦੂਸਰਾ ਰੂਮ ਮੰਨਿਆ ਜਾਂਦਾ ਹੈ, ਡਾਕਟਰ ਜਿਸਨੂੰ ਰੱਬ ਦਾ ਦੂਸਰਾ ਰੂਮ ਮੰਨਿਆ ਜਾਂਦਾ ਹੈ, ਉਹੀ ਅੱਜ ਪ੍ਰਿਸ਼ਟ ਹੋ ਚੁੱਕੇ ਹਨ। ਜੇ ਕੋਈ ਵਿਅਕਤੀ ਦੁਰਘਟਨਾ ਦਾ ਸ਼ਿਕਾਰ ਹੋ ਜਾਂਦਾ ਹੈ, ਠੀਕ ਹੈ, ਤਾਂ ਸਭ ਤੋਂ ਪਹਿਲਾਂ ਜਿਹੜਾ ਕਿ ਉਹ ਵਿਅਕਤੀ, ਡਾਕਟਰ ਇਹ ਨਹੀਂ ਦੇਖਦੇ ਕਿ ਉਹਦੀ ਜਾਨ, ਠੀਕ ਹੈ, ਜਾ ਰਹੀ ਹੈ, ਠੀਕ ਹੈ, ਜੋ ਵਿਅਕਤੀ ਮਰ ਸਕਦਾ ਹੈ ਕੁਝ ਮਿੰਟਾਂ ਸਕਿੰਟਾਂ ਵਿੱਚ, ਪਰ ਉਹ ਕੀ ਕਹਿੰਦੇ ਹਨ ਕਿ ਪਹਿਲਾਂ ਤੁਸੀਂ ਫੀਸ ਜਮ੍ਹਾਂ ਕਰਵਾਓ, ਤਾਂ ਹੀ ਅਸੀਂ ਇਹਦਾ ਇਲਾਜ ਸ਼ੁਰੂ ਕਰਾਂਗੇ। ਜਾਂ ਇਸ ਤੋਂ ਇਲਾਵਾ ਜਿਹੜੇ ਕੀ ਹੈ ਉਹ ਕਿੰਨਾ ਕਿੰਨਾ ਬਿੱਲ, ਦਵਾਈਆਂ ਦੇ ਕਿੰਨੇ ਕਿੰਨੇ ਪੈਸੇ, ਠੀਕ ਹੈ, ਉਹ ਜਿਹੜੇ ਕੀ ਮਰੀਜ਼ ਦੇ ਜਿਹੜੇ ਕੀ ਹੈ ਘਰਦਿਆਂ ਤੋਂ ਮੰਗਦੇ ਹਨ। ਕਲੀਅਰ ਹੈ? ਲਿਖ ਲੋਗੇ ਨਾ ਬੇਟਾ, ਮੈਡੀਕਲ ਖੇਤਰ ਸਮਝ ਆ ਗਈ ਬੇਟਾ ਸਾਰਿਆਂ ਨੂੰ? ਨੋਟ ਕਰ ਲੋਗੇ ਨਾ, ਲਿਖ ਲੋਗੇ ਨਾ? ਸੈਕਿੰਡ ਪੁਆਇੰਟ ਥੋੜਾ ਥੋੜਾ ਨੋਟ ਕਰੀ ਜਾਓ ਬੇਟਾ ਨਾਲ ਨਾਲ, ਤਾਂ ਹੀ ਤੁਹਾਨੂੰ ਪਤਾ ਪਤਾ ਲੱਗੇਗਾ ਜਦੋਂ ਲਿਖਣਾ ਹੈ। ਮੇਨ ਮੇਨ 2-3 ਪੁਆਇੰਟ ਲਿਖ ਲਓ, ਠੀਕ ਹੈ ਨਾ, ਦੁਰਘਟਨਾਵਾਂ ਲਿਖ ਲਓ, ਠੀਕ ਹੈ। ਨੈਕਸਟ ਹੈ ਥਰਡ ਪੁਆਇੰਟ, ਕਾਨੂੰਨ ਦੇ ਖੇਤਰ ਵਿੱਚ, ਠੀਕ ਹੈ, ਜਾਂ ਪੁਲਿਸ ਸਟੇਸ਼ਨ ਦੇ ਵਿੱਚ ਜਾਂ ਥਾਣੇ ਦੇ ਵਿੱਚ, ਠੀਕ ਹੈ, ਕਾਨੂੰਨ, ਠੀਕ ਹੈ, ਜਿਸ ਤੋਂ ਕਿ ਇਨਸਾਫ ਦੀ ਉਮੀਦ ਕੀਤੀ ਜਾਂਦੀ ਹੈ। ਕਾਨੂੰਨ ਕੀ ਹੈ? ਜਿਸ ਤੋਂ ਕਿ ਹਰ ਇਨਸਾਨ ਇਨਸਾਫ ਦੀ ਉਮੀਦ ਕਰਦਾ ਹੈ, ਠੀਕ ਹੈ, ਪਰ ਉਹੀ ਕਾਨੂੰਨ ਜਿਹੜੇ ਕਰਮਚਾਰੀ ਹੈ ਅੱਜ ਭ੍ਰਿਸ਼ਟ ਹੋ ਚੁੱਕੇ ਹਨ। ਕਾਨੂੰਨ ਦੇ ਹੀ ਕਰਮਚਾਰੀ ਕੀ ਹੋ ਚੁੱਕੇ ਹਨ? ਭ੍ਰਿਸ਼ਟ ਹੋ ਚੁੱਕੇ ਹਨ, ਠੀਕ ਹੈ। ਪੁਲਿਸ ਵਾਲੇ ਜਿਹੜੇ ਕੀ ਹੈ ਰਿਸ਼ਵਤ ਲੈ ਕੇ, ਠੀਕ ਹੈ, ਚੋਰਾਂ ਡਾਕੂਆਂ, ਠੀਕ ਹੈ, ਚੋਰਾਂ ਨੂੰ ਡਾਕੂਆਂ ਨੂੰ ਲੁਟੇਰਿਆਂ ਨੂੰ ਜਿਹੜਾ ਕੀ ਹੈ ਛੱਡ ਦਿੰਦੇ ਹਨ। ਪੁਲਿਸ ਕਰਮਚਾਰੀ ਹੈ ਪੈਸੇ ਲੈ ਕੇ ਚੋਰ ਡਾਕੂ ਲੁਟੇਰਿਆਂ ਛੱਡ ਦਿੰਦੇ, ਜਿਸ ਕਰਕੇ ਚੋਰਾਂ ਨੂੰ ਡਾਕੂਆਂ ਲੁਟੇਰਿਆਂ ਨੂੰ ਜਿਹੜਾ ਕੀ ਹੈ ਹੋਰ ਵੀ ਜ਼ਿਆਦਾ, ਹਾਂ, ਜਿਸ ਕਰਕੇ ਚੋਰ ਡਾਕੂਆਂ ਲੁਟੇਰਿਆਂ ਨੂੰ ਹੋਰ ਵੀ ਜ਼ਿਆਦਾ ਸ਼ਹਿ ਮਿਲਦੀ ਹੈ, ਤੇ ਉਹ ਜਿਹੜੇ ਕਿ ਵੱਧ ਤੋਂ ਵੱਧ ਚੋਰੀਆਂ ਕਰਦੇ ਹਨ, ਡਾਕੇ ਡਾਲਦੇ ਹਨ, ਲੁੱਟਾਂ ਖਸੂਆਂ ਦੀ ਵਾਰਦਾਤਾਂ ਹੁੰਦੀਆਂ ਨੇ। ਕਿਉਂ ਹੁੰਦੀਆਂ? ਕਿਉਂਕਿ ਜਿਹੜੇ ਕਾਨੂੰਨ ਦੇ ਕਰਮਚਾਰੀ ਕੀ ਹੋ ਚੁੱਕੇ ਹਨ? ਭ੍ਰਿਸ਼ਟ ਹੋ ਚੁੱਕੇ ਹਨ, ਠੀਕ ਹੈ। ਤੇ ਇਸ ਤੋਂ ਇਲਾਵਾ ਕਈ ਲੋਕ ਜਿਹੜੇ ਕਿ ਵਿਚਾਰੇ ਇਨਸਾਫ਼ ਦੀ ਉਮੀਦ ਦੇ ਕੋਰਟ ਦਾ ਦਰਵਾਜ਼ਾ, ਕਚਹਿਰੀ ਦਾ ਦਰਵਾਜ਼ਾ ਖੜਕਾਉਂਦੇ ਹਨ,
ਪਰ ਵਕੀਲ ਜੱਜ ਜਿਹੜੇ ਕੀ ਹੈ ਰਿਸ਼ਵਤ ਲੈ ਕੇ ਪੈਸੇ ਲੈ ਕੇ ਉਹ ਕੇਸ ਨੂੰ ਕਿੰਨੀ ਕਿੰਨੀ ਦੇਰ ਕੀ ਕਰਦੇ ਹਨ ਲਟਕਾਈ ਰੱਖਦੇ ਹਨ ਠੀਕ ਹੈ ਤੇ ਵਿਚਾਰੇ ਗਰੀਬ ਲੋਕ ਇਨਸਾਫ ਦੀ ਉਮੀਦ ਵਿੱਚ ਦੁਨੀਆ ਤੋਂ ਚਲੇ ਜਾਂਦੇ ਹਨ ਪਰ ਉਹਨਾਂ ਨੂੰ ਇਨਸਾਫ ਕਿਤੋਂ ਵੀ ਨਹੀਂ ਮਿਲਦਾ ਇਹ ਸਭ ਕੁਝ ਕਿਹਦੇ ਕਰਕੇ ਭ੍ਰਿਸ਼ਟਾਚਾਰੀ ਕਰਕੇ ਹੀ ਹੋ ਰਿਹਾ ਹੈ ਕਲੀਅਰ ਹੈ ਕਲੀਅਰ ਬੇਟਾ ਲਿਖ ਲਓ ਕਿਹੜਾ ਪੁਆਇੰਟ ਹੈ ਵਾਲਾ ਨੈਕਸਟ ਫੋਰਥ ਪੁਆਇੰਟ ਵਿਦਿਆ ਖੇਤਰ ਦੇ ਵਿੱਚ ਇਹ ਬੇਟਾ ਲੇਖ ਕਿਤੇ ਵੀ ਨਹੀਂ ਗਾਇਸ ਨਾ ਇਸ ਕਰਕੇ ਨੋਟ ਕਰ ਲਓ ਪਲੀਜ਼ ਇਹ 8 9 10 ਤਿੰਨੇ ਕਲਾਸਾਂ 'ਚ ਹੈ ਜਿਹੜੇ ਲੇਖ ਕਰਵਾ ਰਹੀ ਹੈ ਨਾ ਸਮੱਸਿਆ 8 9 10 ਤਿੰਨੇ ਕਲਾਸਾਂ 'ਚ ਹੈ ਓਕੇ ਬੁੱਕ ਵਿੱਚੋਂ ਨਹੀਂ ਮਿਲਣਾ ਤੁਹਾਨੂੰ ਇਸ ਤਰ੍ਹਾਂ ਕਿਸੇ ਵੀ ਠੀਕ ਹੈ ਵਿਦਿਆ ਖੇਤਰ ਦੇ ਵਿੱਚ ਐਜੂਕੇਸ਼ਨ ਦੇ ਖੇਤਰ ਦੇ ਵਿੱਚ ਕੀ ਹੈ ਠੀਕ ਹੈ ਵਿਦਿਆ ਖੇਤਰ ਜਿੱਥੋਂ ਕਿ ਇੱਕ ਬੱਚੇ ਦੀ ਜਿਹੜਾ ਕਿ ਬੱਚੇ ਦੀ ਇੱਕ ਨੀਂਹ ਬਣਦੀ ਹੈ ਠੀਕ ਹੈ ਕਿ ਬੱਚਾ ਪੜ੍ਹ ਲਿਖ ਚੰਗਾ ਇਨਸਾਨ ਬਣਦਾ ਹੈ ਪਰ ਅੱਜ ਵੱਡੀ ਵੱਡੀ ਯੂਨੀਵਰਸਿਟੀਆਂ ਠੀਕ ਹੈ ਵੱਡੀ ਵੱਡੀ ਯੂਨੀਵਰਸਿਟੀਆਂ ਜਿੱਥੋਂ ਬੱਚੇ ਉਚੇਰੀ ਸਿੱਖਿਆ ਹਾਸਲ ਕਰਦੇ ਹਨ ਉਹੀ ਯੂਨੀਵਰਸਿਟੀ ਵਾਲੇ ਲੋਕ ਜਿਹੜੇ ਬੱਚੇ ਦੇ 90% ਤੋਂ ਜ਼ਿਆਦਾ ਨੰਬਰ ਆਏ ਹੁੰਦੇ ਆ ਜਾਂ ਜੋ ਬੱਚਾ ਬਹੁਤ ਜ਼ਿਆਦਾ ਲਾਈਕ ਹੁੰਦਾ ਹੈ ਪੜ੍ਹਾਈ ਦੇ ਵਿੱਚ ਉਹਨੇ ਮਾਤਾ ਪਿਤਾ ਪੈਸੇ ਨਾ ਦੇਣ ਕਰਕੇ ਉਹ ਉਚੇਰੀ ਵਿੱਦਿਆ ਤੋਂ ਜਿਹੜਾ ਕਿ ਸਿੱਖਿਆ ਤੋਂ ਵਾਂਝਾ ਰਹਿ ਜਾਂਦਾ ਠੀਕ ਹੈ ਉਹ ਇਨਸਾਨ ਬੱਚਾ ਕੀ ਹੈ ਉਚੇਰੀ ਸਿੱਖਿਆ ਤੋਂ ਵਾਂਝਾ ਰਹਿ ਜਾਂਦਾ ਜਦਕਿ ਦੂਸਰਾ ਬੱਚਾ ਜਿਸ ਦੇ 70-60% ਨੰਬਰ ਆਏ ਹੁੰਦੇ ਹਨ ਤੇ ਪੜ੍ਹਾਈ ਦੇ ਵਿੱਚ ਇੰਨਾ ਲਾਇਕ ਵੀ ਨਹੀਂ ਹੁੰਦਾ ਪਰ ਉਹਦੇ ਮਾਤਾ ਪਿਤਾ ਬਹੁਤ ਜ਼ਿਆਦਾ ਮਾਤਰਾ ਵੀ ਕੀ ਦਿੰਦੇ ਆ ਫੀਸਾਂ ਭਰ ਦਿੰਦੇ ਆ ਡੋਨੇਸ਼ਨ ਦੇ ਦਿੰਦੇ ਆ ਜਿਸ ਕਰਕੇ ਉਸ ਬੱਚੇ ਨੂੰ ਜਿਹੜੀ ਕਿ ਉਚੇਰੀ ਵੀ ਉਹ ਉਚੇਰੀ ਸਿੱਖਿਆ ਹਾਸਲ ਕਰ ਲੈਂਦਾ ਹੈ ਠੀਕ ਹੈ ਜਿਸ ਕਰਕੇ ਜਿਹੜੇ ਕਿ ਵਿਚਾਰੇ ਪੜ੍ਹੇ ਜਿਹੜੇ ਲਾਇਕ ਬੱਚੇ ਹਨ ਉਹ ਉਚੇਰੀ ਸਿੱਖਿਆ ਤੋਂ ਵਾਂਝੇ ਰਹਿ ਜਾਂਦੇ ਆ ਇਸ ਤੋਂ ਇਲਾਵਾ ਅੱਜਕੱਲ੍ਹ ਸਕੂਲਾਂ ਦੇ ਵਿੱਚ ਕਾਲਜਾਂ ਦੇ ਵਿੱਚ ਬਹੁਤ ਜ਼ਿਆਦਾ ਮਾਤਰਾ ਦੇ ਵਿੱਚ ਫੀਸਾਂ ਐਡਮਿਸ਼ਨ ਫੀਸਾਂ ਡੋਨੇਸ਼ਨ ਲਈ ਜਾਂਦੀ ਹੈ ਤੇ ਗਰੀਬ ਮਾਤਾ ਪਿਤਾ ਠੀਕ ਹੈ ਜਿਨ੍ਹਾਂ ਦੀ ਤਨਖਾਹ ਜਾਂ ਆਮਦਨੀ ਬਹੁਤ ਘੱਟ ਹੁੰਦੀ ਹੈ ਉਹ ਆਪਣੇ ਬੱਚਿਆਂ ਨੂੰ ਠੀਕ ਹੈ ਚੰਗੇ ਸਕੂਲ ਦੇ ਵਿੱਚ ਸਿੱਖਿਆ ਹੀ ਨਹੀਂ ਦਿਵਾ ਪਾਉਂਦੇ ਕਿਉਂ ਨਹੀਂ ਦਿਵਾ ਪਾਉਂਦੇ ਕਿਉਂਕਿ ਸਕੂਲਾਂ ਦੇ ਵਿੱਚ ਜਿਹੜੇ ਕੀ ਹੈ ਫੀਸਾਂ ਹੀ ਬਹੁਤ ਜ਼ਿਆਦਾ ਐਡਮਿਸ਼ਨ ਫੀਸਾਂ ਹੀ ਬਹੁਤ ਜ਼ਿਆਦਾ ਹੈ ਤੇ ਗਰੀਬ ਮਾਤਾ ਪਿਤਾ ਆਪਣੇ ਬੱਚਿਆਂ ਨੂੰ ਚਾਹੁੰਦੇ ਹੋਏ ਵੀ ਇਹਨਾਂ ਸਕੂਲਾਂ ਦੇ ਵਿੱਚ ਦਾਖਲ ਨਹੀਂ ਕਰਵਾ ਸਕਦੇ ਠੀਕ ਹੈ ਕਲੀਅਰ ਹੈ ਨੈਕਸਟ ਹਾਂ ਬੇਟਾ हाँ सरकारी दफ्तरां विच लिख लो चाहे इकट्ठा पॉइंट या बिजली दफ्तर विच ठीक है सरकारी दफ्तरां दे विच हुण सरकारी दफ्तर विच कोई भी असीं काम कराना है पहला तो काम साडा किन्ने किन्ने दिन हुंदा ही नहीं ठीक है हुण आपां तुसीं किसी ने मतलब अपना नेम चेंज करवाना है जां कोई स्पैलिंग मिसटेक है हुंदा ना ठीक है जिवें 9 10 दे तुसीं जे किसी दा नेम चेंज ना कई वार स्पैलिंग मिसटेक हुंदे है ठीक है किन्ने किन्ने दिन लगा दिंदे है दो दो तीन तीन महीने लग जांदे ते कई वार 6 6 महीने भी लग जांदे ਬਾਕੀ ਸਰਕਾਰੀ ਦਫ਼ਤਰਾਂ ਦੇ ਵਿੱਚ ਆਪਾਂ ਕੋਈ ਵੀ ਕੰਮ ਕਰਾਉਣਾ ਹੋਵੇ ਪਹਿਲਾਂ ਤੋਂ ਕਰਮਚਾਰੀ ਕੰਮ ਕਰਦੇ ਹੀ ਨਹੀਂ ਠੀਕ ਹੈ ਜੇ ਕਰਦੇ ਵੀ ਹਨ ਤਾਂ ਕਿੰਨੇ ਕਿੰਨੇ ਦਿਨ ਲਗਾ ਦਿੰਦੇ ਹਨ ਤੇ ਉੱਤੋਂ ਜਿਹੜੇ ਕੀ ਹੈ ਪੈਸੇ ਮੰਗਦੇ ਹਨ ਰਿਸ਼ਵਤ ਮੰਗਦੇ ਹਨ ਠੀਕ ਹੈ ਜਿਸ ਕਰਕੇ ਵਿਚਾਰੇ ਆਮ ਲੋਕਾਂ ਨੂੰ ਬਹੁਤ ਜ਼ਿਆਦਾ ਪਰੇਸ਼ਾਨੀ ਹੁੰਦੀ ਹੈ ਠੀਕ ਹੈ ਸਰਕਾਰੀ ਦਫ਼ਤਰਾਂ ਦੇ ਵਿੱਚ ਚਲ ਜਾਓ ਕੋਈ ਵੀ ਤੁਸੀਂ ਸਰਕਾਰੀ ਕੰਮ ਕਰਵਾਉਣਾ ਹੈ ਪਹਿਲਾਂ ਤੋਂ ਕੰਮ ਤੁਹਾਡਾ ਕਰਨਗੇ ਨਹੀਂ ਜੇ ਕਰਨਗੇ ਵੀ ਕਿੰਨੇ ਕਿੰਨੇ ਦਿਨ ਲਗਾ ਦਿੰਦੇ ਤੇ ਉੱਪਰੋਂ ਜੇ ਕੋਈ ਇਨਸਾਨ ਹੋਣ ਜੋ ਬਹੁਤ ਮਾਤਰਾ ਬਹੁਤ ਜ਼ਿਆਦਾ ਰਿਸ਼ਵਤ ਦੇ ਦਿੰਦਾ ਹੈ ਤੁਸੀਂ ਉਸ ਵਿਅਕਤੀ ਦਾ ਕੰਮ ਉਹ ਬੜੀ ਜਲਦੀ ਨਾਲ ਕਰ ਦਿੰਦੇ ਹਨ ਤੇ ਵਿਚਾਰੇ ਜਿਹੜੇ ਆਮ ਲੋਕ ਹੈ ਉਹਨਾਂ ਨੂੰ ਬਹੁਤ ਜ਼ਿਆਦਾ ਪਰੇਸ਼ਾਨੀ ਉਠਾਉਣੀ ਪੈਂਦੀ ਹੈ ਠੀਕ ਹੈ ਇਸੇ ਤਰ੍ਹਾਂ ਬਿਜਲੀ ਵਿਭਾਗ ਦੇ ਵੀ ਲਿਖਦੇ ਹੋ ਕੋਈ ਵੀ ਟੈਲੀਫੋਨ ਵਿਭਾਗ ਬਿਜਲੀ ਵਿਭਾਗ ਜਿਹੜਾ ਮਰਜ਼ੀ ਵਿਭਾਗ ਹੈ ਜਿਹੜਾ ਕਿ ਜਿਵੇਂ ਬਿਜਲੀ ਦੇ ਜਿਹੜੇ ਕੀ ਹੈ ਮੀਟਰ ਦੀ ਰੀਡਿੰਗ ਜਿਹੜੇ ਕੀ ਹੈ ਪੈਸੇ ਲੈ ਕੇ ਉਹ ਰੀਡਿੰਗ ਨੂੰ ਘਟਾ ਵਧਾ ਦਿੰਦੇ ਆ ਆਮ ਹੀ ਦੇਖਿਆ ਹੋਇਆ ਕਈਆਂ ਦੇ ਘਰਾਂ 'ਚ ਇੰਨੇ ਜ਼ਿਆਦਾ ਏਸੀ ਚੱਲਦੇ ਆ ਠੀਕ ਹੈ ਲਾਈਟ ਸੁਝੇ ਉਹਨਾਂ ਦਾ ਬਿੱਲ ਕਾਫੀ ਘੱਟ ਆਉਂਦਾ ਹੈ ਇਸੇ ਕਰਕੇ ਆਉਂਦਾ ਠੀਕ ਹੈ ਨੈਕਸਟ ਹੈ 6 ਪੁਆਇੰਟ ਰਾਜਨੀਤਿਕ ਖੇਤਰ ਦੇ ਵਿੱਚ ਰਾਜਨੀਤੀ ਪੋਲੀਟੀਕਲ ਸਭ ਤੋਂ ਜ਼ਿਆਦਾ ਜਿਹੜਾ ਭ੍ਰਿਸ਼ਟਾਚਾਰ ਜਿਹੜਾ ਕਿ ਇਹ ਸਭ ਤੋਂ ਜ਼ਿਆਦਾ ਪੋਲੀਟੀਕਲ ਖੇਤਰ ਦੇ ਵਿੱਚ ਹੈ ਠੀਕ ਹੈ ਜਿਹੜੇ ਰਾਜਨੀਤਿਕ ਖੇਤਰ ਹੈ ਉਹ ਭ੍ਰਿਸ਼ਟਾਚਾਰ ਦੀ ਇੱਕ ਜੜ ਹੈ ਠੀਕ ਹੈ ਜਿਹੜੇ ਜਮਾਖੋਰ ਹੈ ਇੱਕ ਉਹ ਜੜ ਹੈ ਜਿਹੜੇ ਜਮਾਖੋਰ ਹੈ ਕਾਲਾ ਧਨ ਹੈ ਰਾਜਨੀਤਿਕ ਨੇਤਾ ਲੋਕ ਹਨ ਉਹੀ ਜਿਹੜੇ ਕਿ ਭ੍ਰਿਸ਼ਟਾਚਾਰ ਦੀ ਕੀ ਹਨ ਜੜ ਹਨ ਮੈਂ ਕੋਟੇਸ਼ਨ ਵੀ ਲਿਖਾਈ ਇਸ ਤੋਂ ਲਿਖਾਈ ਸੀ ਇਹ ਭ੍ਰਿਸ਼ਟਾਚਾਰ ਦੀ ਜਾਈ ਹੈ ਕੁਝ ਹੋਰ ਨਹੀਂ ਮਹਿੰਗਾਈ ਹੈ ਇਹ ਭ੍ਰਿਸ਼ਟਾਚਾਰ ਦੀ ਜਾਈ ਹੈ ਲਿਖ ਲੋ ਨਹੀਂ ਲਿਖਾਈ ਕੋਟੇਸ਼ਨ ਮਹਿੰਗਾਈ ਚ ਲਿਖਾਈ ਸੀ ਇਹ ਮਹਿੰਗਾਈ ਲਿਖ ਲੋ ਇਹ ਭ੍ਰਿਸ਼ਟਾਚਾਰ ਦੀ ਜਾਈ ਹੈ ਇਹ ਭ੍ਰਿਸ਼ਟਾਚਾਰ ਦੀ ਜਾਈ ਹੈ ਕੁਝ ਹੋਰ ਨਹੀਂ ਮਹਿੰਗਾਈ ਹੈ ਭਾਵ ਕੀ ਜਿਹੜੀ ਮਹਿੰਗਾਈ ਦੀ ਸਮੱਸਿਆ ਵੀ ਜਿਹੜੀ ਅੱਜ ਕੱਲ੍ਹ ਬਹੁਤ ਜ਼ਿਆਦਾ ਵੱਧ ਗਈ ਹੈ
ਠੀਕ ਹੈ ਉਹ ਕਿਹਦੇ ਕਰਕੇ ਵਧੀ ਹੈ ਭ੍ਰਿਸ਼ਟਾਚਾਰ ਲੋਕਾਂ ਦੇ ਕਰਕੇ ਵਧੀ ਹੈ ਠੀਕ ਹੈ ਦੋਨਾਂ ਚ ਲਿਖ ਸਕਦੇ ਹੋ ਮਹਿੰਗਾਈ ਵਿੱਚ ਵੀ ਤੇ ਇਹਦੇ ਵਿੱਚ ਵੀ ਦੋਨਾਂ ਚ ਕੋਟੇਸ਼ਨ ਠੀਕ ਹੈ ਹਾਂ ਹਾਂ ਇਹ ਭ੍ਰਿਸ਼ਟਾਚਾਰ ਦੀ ਲਿਖ ਸਕਦੇ ਉਹ ਨਹੀਂ ਲਿਖ ਸਕਦੇ ਇਹ ਲਿਖ ਸਕਦੇ ਉਹ ਭ੍ਰਿਸ਼ਟਾਚਾਰ ਦੀ ਜਾਈ ਹੈ ਕੁਝ ਹੋਰ ਨਹੀਂ ਮਹਿੰਗਾਈ ਹੈ ਕਲੀਅਰ ਹੈ ਬੇਟਾ ਭਾਵ ਕਿਹੜੀ ਭ੍ਰਿਸ਼ਟਾਚਾਰ ਦੇ ਕਰਕੇ ਹੀ ਮਹਿੰਗਾਈ ਸਮੱਸਿਆ ਵਧਦੀ ਜਾ ਰਹੀ ਹੈ ਠੀਕ ਹੈ ਅੱਜ ਕੱਲ੍ਹ ਜਿਹੜਾ ਕਿ ਸਭ ਤੋਂ ਵੱਡਾ ਭ੍ਰਿਸ਼ਟ ਕੋਣ ਹਨ ਰਾਜਨੀਤਿਕ ਨੇਤਾ ਲੋਕ ਹਨ ਪੋਲੀਟੀਕਲ ਵਾਲੇ ਲੋਕ ਹਨ ਠੀਕ ਹੈ ਜਿਹੜੇ ਪਹਿਲਾਂ ਤਾਂ ਵੋਟਾਂ ਠੀਕ ਹੈ ਵੋਟਾਂ ਲੈਣ ਦੀ ਖਾਤਰ ਜਿਹੜੇ ਕਿ ਬਹੁਤ ਵੱਡੇ ਵੱਡੇ ਵਾਅਦੇ ਕਰਦੇ ਹਨ ਠੀਕ ਹੈ ਪਰ ਜਦੋਂ ਉਹ ਵੋਟਾਂ ਹਾਸਲ ਕਰਕੇ ਜਿੱਤ ਲੈਂਦੇ ਹਨ ਉਹ ਸਾਰੇ ਆਪਣੇ ਵਾਅਦਿਆਂ ਨੂੰ ਭੁੱਲ ਜਾਂਦੇ ਹਨ ਠੀਕ ਹੈ ਇਹਨੂੰ ਐਕਸਪਲੇਨ ਕਰਦਾ ਠੀਕ ਹੈ ਲਾਸਟ ਨੈਕਸਟ ਪੁਆਇੰਟ ਹੈ ਭ੍ਰਿਸ਼ਟਾਚਾਰ ਨੂੰ ਅਸੀਂ ਕਿਵੇਂ ਦੂਰ ਕਰ ਸਕਦੇ ਹਾਂ ਇੱਕ ਤਾਂ ਸਭ ਤੋਂ ਪਹਿਲਾ ਪੁਆਇੰਟ ਹੈ ਭ੍ਰਿਸ਼ਟਾਚਾਰ ਲੋਕਾਂ ਨੂੰ ਫੜਿਆ ਜਾਵੇ ਜਿਹੜੇ ਰਿਸ਼ਵਤ ਲੈਂਦੇ ਹਨ ਠੀਕ ਹੈ ਰਿਸ਼ਵਤ ਲੈਣ ਵਾਲੇ ਲੋਕਾਂ ਨੂੰ ਫੜਿਆ ਜਾਵੇ ਤੇ ਨੌਜਵਾਨਾਂ ਨੂੰ ਚਾਹੀਦਾ ਹੈ ਕਿ ਬਿਲਕੁਲ ਵੀ ਜਿਹੜਾ ਕੀ ਇਹ ਰਿਸ਼ਵਤ ਦੇ ਕੇ ਕੰਮ ਬਿਲਕੁਲ ਵੀ ਨਾ ਕਰਵਾਉਣ ਤੇ ਜਿਹੜੇ ਲੋਕ ਆਪਣੇ ਗੋਦਾਮਾਂ ਦੇ ਵਿੱਚ ਮਾਲ ਭਰ ਕੇ ਰੱਖ ਲੈਂਦੇ ਹਨ ਉਹਨਾਂ ਦੇ ਲਾਇਸੈਂਸ ਰੱਦ ਕੀਤੇ ਜਾਣ ਤੇ ਲੋਕਾਂ ਨੂੰ ਵੀ ਚਾਹੀਦਾ ਜਦੋਂ ਵੋਟਾਂ ਆਉਂਦੀਆਂ ਸੋਚ ਸਮਝ ਕੇ ਹੀ ਆਪਣਾ ਨੇਤਾ ਚੁਣਨ ਠੀਕ ਹੈ ਵੋਟਾਂ ਦੇ ਸਮੇਂ ਹੀ ਜਿਹੜੇ ਕਿ ਸੋਚ ਸਮਝ ਕੇ ਆਪਣੇ ਨੇਤਾ ਨੂੰ ਵੋਟ ਪਾਉਣ ਠੀਕ ਹੈ ਜੇ ਅਸੀਂ ਮਿਲ ਜੁਲ ਕੇ ਇਸ ਸਮੱਸਿਆ ਦੇ ਖਿਲਾਫ ਕਦਮ ਉਠਾਵਾਂਗੇ ਤਾਂ ਹੀ ਅਸੀਂ ਇਸ ਸਮੱਸਿਆ ਤੋਂ ਜਿਹੜਾ ਕਿ ਛੁਟਕਾਰਾ ਪਾ ਸਕਾਂਗੇ ਕਲੀਅਰ ਹੈ ਲਾਸਟ ਵੀ ਸਾਰੰਸ਼ ਇਸ ਪ੍ਰਕਾਰ ਅਸੀਂ ਕਹਿ ਸਕਦੇ ਹਾਂ ਜਿਹੜੀ ਭ੍ਰਿਸ਼ਟਾਚਾਰ ਦੀ ਸਮੱਸਿਆ ਹੈ ਉਹ ਸਾਰੀਆਂ ਸਮੱਸਿਆਵਾਂ ਦੀ ਜੜ ਹੈ ਭ੍ਰਿਸ਼ਟਾਚਾਰ ਦੀ ਸਮੱਸਿਆ ਕੀ ਸਾਰੀਆਂ ਸਮੱਸਿਆਵਾਂ ਦੀ ਜੜ ਹੈ ਜੇ ਇਸ ਨੂੰ ਅਸੀਂ ਖਤਮ ਨਾ ਕੀਤਾ ਤੇ ਇਸ ਨੇ ਸਾਡੇ ਭਾਰਤ ਨੂੰ ਠੀਕ ਹੈ ਖੋਖਲਾ ਕਰ ਦੇਣਾ ਹੈ ਠੀਕ ਹੈ ਇਸ ਨੇ ਭਾਰਤ ਸਾਡੇ ਭਾਰਤ ਨੂੰ ਕੀ ਕਰ ਦੇਣਾ ਖੋਖਲਾ ਕਰ ਦੇਣਾ ਹੈ ਜਾਂ ਕੁੰਦੇ ਵਾਂਗ ਖਾ ਜਾਣਾ ਹੈ ਇਸ ਲਈ ਇਸ ਸਮੱਸਿਆ ਨੂੰ ਖਤਮ ਕਰਨ ਲਈ ਸਾਨੂੰ ਸਾਰਿਆਂ ਨੂੰ ਮਿਲ ਜੁਲ ਕੇ ਕਦਮ ਉਠਾਉਣੇ ਚਾਹੀਦੇ ਹਨ ਤਾਂ ਹੀ ਅਸੀਂ ਇਸ ਸਮੱਸਿਆ ਤੋਂ ਛੁਟਕਾਰਾ ਪਾ ਸਕਦੇ ਹਾਂ ਕਲੀਅਰ ਹੈ ਬੇਟਾ ਆਨਲਾਈਨ ਸਟੂਡੈਂਟ ਬੇਟਾ ਕਲੀਅਰ ਹੈ ਬੇਟਾ ਸਭ ਨੂੰ ਆਨਲਾਈਨ ਬੱਚੇ ਬੇਟਾ ਨੋਟ ਕਰ ਲਿਆ ਸਭ ਨੇ ਓਕੇ ਆਪਣੀ ਰਫ ਨੋਟਬੁੱਕ ਤੇ ਲੇਖ ਨੂੰ ਬੇਟਾ ਲਿਖ ਲੈਣਾ ਓਕੇ ਸਭ ਨੇ ਕੋਈ ਵੀ ਲੈਟਰ ਦਾ ਰੂਪ ਧਾਰਨ ਕਰਕੇ ਜਿਵੇਂ ਮਹਿੰਗਾਈ ਸਮੱਸਿਆ ਪ੍ਰਤੀ ਅਖਬਾਰ ਦੇ ਸੰਪਾਦਕ ਨੂੰ ਪੱਤਰ ਲਿਖੋ ਜਾਂ ਭ੍ਰਿਸ਼ਟਾਚਾਰ ਦੀ ਸਮੱਸਿਆ ਪ੍ਰਤੀ ਜਾਂ ਬੇਟਾ ਪ੍ਰਦੂਸ਼ਣ ਦੀ ਸਮੱਸਿਆ ਪ੍ਰਤੀ ਅਖਬਾਰ ਦੇ ਸੰਪਾਦਕ ਨੂੰ ਪੱਤਰ ਲਿਖੋ ਠੀਕ ਹੈ ਬੇਟਾ ਕੱਲ ਅਸੀਂ ਬੇਟਾ ਉਹ ਕਰਾਂਗੇ ਤਸਵੀਰ ਵਰਣਨ ਪਿਕਚਰ ਕੰਪੋਜੀਸ਼ਨ ਠੀਕ ਹੈ ਇੱਕ ਟੋਪਿਕ ਤੁਹਾਡਾ ਹੋਰ ਹੈ ਤਸਵੀਰ ਵਰਣਨ ਠੀਕ ਹੈ ਉਹ ਕੱਲ ਕਰਾਂਗੇ ਤੁਸੀਂ ਉਹ ਫੇਅਰ ਨੋਟਬੁੱਕ ਤੇ ਕਰੇ ਨਾਲ ਪਿਕਚਰ ਪੇਸਟ ਕਰਕੇ ਫਿਰ ਉਹਦੇ ਬਾਰੇ ਲਿਖਣਾ ਠੀਕ ਹੈ ਤਸਵੀਰ ਵਰਣਨ ਕਰ ਕਰਾਂਗੇ ਠੀਕ ਹੈ ਜ਼ਿਆਦਾ ਐਕਸਪਲੇਨ ਨਹੀਂ ਕਰਨਾ ਤਸਵੀਰ ਵਰਣਨ ਠੀਕ ਹੈ ਪਿਕਚਰ ਨੂੰ ਧਿਆਨ ਨਾਲ ਦੇਖਣਾ ਫਿਰ ਉਹਦੇ ਬਾਰੇ ਤੁਸੀਂ ਦੇਖਣਾ ਕਿ ਤੁਸੀਂ ਪਿਕਚਰ ਦੇ ਵਿੱਚ ਕੀ ਕੀ ਦੇਖਿਆ ਠੀਕ ਹੈ ਉਹ ਅਸੀਂ ਕੱਲ ਕਰਾਂਗੇ ਓਕੇ ਬੇਟਾ